ਕਹਿਣਾ ਚਾਹੁੰਦੇ ਕਿ ਹੈਦਰਾਬਾਦ ਵਿੱਚ ਜੋ ਵੀ ਹੋਇਆ ਸਭ ਕੁਝ ਠੀਕ ਹੋਇਆ ਕਿਉਂਕਿ ਉਹਨਾਂ ਨੇ ਪਹਿਲਾਂ ਵਾਰਨਿੰਗ ਦਿੱਤੀ ਸੀ ਜੇ ਉਹ ਨਹੀਂ ਰੁਕੇ ਤਾਂ ਫਿਰ ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਆ ਜੇ ਉਹ ਭੱਜ ਜਾਂਦੇ ਜਾਂ ਮਤਲਬ ਉਹ ਨਾ ਰੁਕਦੇ ਉਹਨਾਂ ਦੀ ਗੱਲ ਨਾ ਸੁਣ ਕੇ ਫਿਰ ਉਹਨਾਂ ਦੀ ਹਿੰਮਤ ਹੋਰ ਵੱਧਦੀ ਉਹ ਹੋਰ ਕੁਝ ਗਲਤ ਕਰ ਸਕਦੇ ਸੀ ਤੇ ਮੈਂ ਇਹੋ ਹੀ ਕਹਾਂਗੀ ਕਿ ਉਹਨਾਂ ਨੇ ਜੋ ਵੀ ਕੀਤਾ ਸਹੀ ਕੀਤਾ ਇਨਕਾਊਂਟਰ ਕਰ ਸਕਦੇ ਸੀ ਤਾਂ ਉਹਨਾਂ ਨੇ ਕਰ ਦਿੱਤਾ ਕੀ ਲੱਗਦਾ ਭਾਈ ਕਵਲਜੀਤ ਕੌਰ ਜੀ ਸਾਡੇ ਪੰਜਾਬ 'ਚ ਵੀ ਇਸ ਦਾ ਲਾਡਰ ਹੋਣਾ ਚਾਹੀਦਾ ਵਾ ਬਹੁਤ ਜ਼ਿਆਦਾ ਕੁੜੀਆਂ ਸੇਵ ਨਹੀਂ ਹੈਗੀਆਂ ਇੱਥੇ ਹਾਂਜੀ ਇਹ ਮਤਲਬ ਹਰੇਕ ਜਗ੍ਹਾ ਤੇ ਹੋਣਾ ਚਾਹੀਦਾ ਆ ਇਹ ਨਹੀਂ ਹੈ ਕਿ ਪੰਜਾਬ ਦੇ ਵਿੱਚ ਹੀ ਹੋਵੇ ਹਰ ਇੱਕ ਅੱਜ ਕੱਲ੍ਹ ਇੱਦਾਂ ਦਾ ਹੁੰਦਾ ਕਿ ਪੰਜਾਬ ਦੇ ਵਿੱਚ ਲੜਕੀਆਂ ਆਪਣੇ ਆਪ ਨੂੰ ਸੇਫ ਫੀਲ ਕਰ ਸਕਦੀਆਂ ਨੇ ਕਿ ਜਿਵੇਂ ਕਿ ਤੁਹਾਨੂੰ ਪਤਾ ਪ੍ਰਿਅੰਕਾ ਰੀਜਨਲ ਜੋ ਇਹਨਾਂ ਨੇ ਬਲਾਤਕਾਰੀਆਂ ਨੇ ਜੋ ਖਿਲਵਾੜ ਕੀਤਾ ਇਹ ਗਲਤ ਸੀ ਇੱਦਾਂ ਨਹੀਂ ਹੋਣਾ ਚਾਹੀਦਾ ਤੇ ਹੁਣ ਮੈਂ ਇਹੀ ਸਭ ਨੂੰ ਕਹਿਣਾ ਚਾਹੁੰਦੀ ਹਾਂ ਕਿ ਅੰਮ੍ਰਿਤਸਰ 'ਚ ਵੀ ਕੁਛ ਸੇਫਟੀਜ਼ ਹੋਣੀਆਂ ਚਾਹੀਦੀਆਂ ਕੁੜੀਆਂ ਲਈ ਕੁੜੀਆਂ ਵੀ ਉਹਨਾਂ ਨੂੰ ਵੀ ਪੂਰਾ ਹੱਕ ਹੈ ਆਪਣੀ ਲਾਈਫ ਜੀਣ ਦਾ ਔਰ ਰਾਤ ਨੂੰ ਜਿੱਥੇ ਮਰਜ਼ੀ ਜਾਣ ਬਟ ਉਹ ਸੇਫ ਰਹਿਣ ਸੋ ਮੈਂ ਗੌਰਮੈਂਟ ਨੂੰ ਇਹੀ ਅਪੀਲ ਕਰਦੀ ਹਾਂ ਕਿ ਅੰਮ੍ਰਿਤਸਰ ਵਿੱਚ ਵੀ ਇੱਕ ਸੇਫਟੀ ਹੋਣੀ ਚਾਹੀਦੀ ਹੈ ਤੇ ਜੋ ਵੀ ਹੋਇਆ ਹੈਗਾ ਪ੍ਰਿਅੰਕਾ ਰੈਡੀ ਦੇ ਨਾਲ ਪਹਿਲਾਂ ਤਾਂ ਉਹਨਾਂ ਦਾ ਜੋ ਗੈਂਗਰੇਪ ਕੀਤਾ ਗਿਆ ਸੀ ਉਹ ਤਾਂ ਬਹੁਤ ਗਲਤ ਗੱਲ ਸੀ ਔਰ ਜੋ ਪੁਲਿਸ ਨੇ ਕੀਤਾ ਹੈਗਾ ਉਹਨਾਂ ਸਾਰਿਆਂ ਦਾ ਇਨਕਾਊਂਟਰ ਕੀਤਾ ਹੈਗਾ ਬਹੁਤ ਹੀ ਵਧੀਆ ਕੀਤਾ ਹੈਗਾ ਉਹਨਾਂ ਨੇ ਮਤਲਬ ਸਾਰੀ ਇੰਡੀਆ ਦੇ ਵਿੱਚ ਇਹ ਹੋਣਾ ਚਾਹੀਦਾ ਹੈ ਸਾਰੇ ਪੰਜਾਬ ਦੇ ਵਿੱਚ ਵੀ ਇੱਦਾਂ ਦੇ ਪੁਲਿਸ ਵਾਲੇ ਹੋਣੇ ਚਾਹੀਦੇ ਨੇ